ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਅੱਜ ਅਸੀਂ ਬਣਾ ਰਹੇ ਸੀ ਵੇਸਣ ਦਾ ਸੀਰਾ। ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ ਦੇਸੀ ਘਿਓ ਰੱਖ ਦਿੱਤਾ ਗਰਮ ਹੋਣੇ। ਜਿਵੇਂ ਘਿਓ ਗਰਮ ਹੋ ਜੇ ਉਹਦੇ ਵਿੱਚ ਅਸੀਂ ਵੇਸਣ ਪਾਤਾ। ਵੇਸਣ ਨੂੰ ਚੰਗੀ ਤਰ੍ਹਾਂ ਭੁੰਨਣਾ। ਜਦੋਂ ਵੇਸਣ ਚੰਗੀ ਤਰ੍ਹਾਂ ਭੁੰਨਿਆ ਜਾਏ ਉਹਦੇ ਵਿੱਚ ਅਸੀਂ ਐਡ ਕਰਤੀ ਥੋੜੀ ਜੀ ਸੁੰਡ ਪਾਣੀ ਹੈ ਨਹੀਂ ਪਾਣੀ ਇਹ ਤੁਹਾਡੇ ਉੱਤੇ ਹੈ, ਲੇਕਿਨ ਅਸੀਂ ਪਾਈ ਹੈ। ਫਿਰ ਅਸੀਂ ਨਾਲ ਹੀ ਐਡ ਕਰਤਾ ਗਰਮ ਪਾਣੀ। ਜਿੰਨਾ ਤੁਸੀਂ ਪਤਲਾ ਰੱਖਣਾ ਸੀਰਾ ਜਾਂ ਗਾੜਾ ਰੱਖਣਾ ਉਹਦੇ ਹਿਸਾਬ ਨਾਲ ਪਾਣੀ ਪਾ ਲਿਓ। ਉਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹੋ। ਫਿਰ ਅਸੀਂ ਚੀਨੀ ਪਾਤੀ। ਤੁਸੀਂ ਚੀਨੀ ਦੀ ਜਗ੍ਹਾ ਸ਼ੱਕਰ ਵੀ ਪਾ ਸਕਦੇ ਹੋ। ਇਹਨੂੰ ਲਗਾਤਾਰ ਚਲਾਉਂਦੇ ਰਹੋ। ਜਿੰਨਾ ਪਤਲਾ ਰੱਖਣਾ ਤੁਹਾਡਾ ਸੀਰਾ ਬਣ ਕੇ ਰੈਡੀ ਹੈ। ਇੰਜੋਏ।